ਤੇ ਪਹਿਲਾ ਹੀ ਗੇੜਾ ਇਹ मेरे वालों थानू सारयां नूं ही प्यार भरी सति श्री अकाल। चलदे जी काम वीरो, धन गुरु नानक देव जी की कृपा दे नाल बहुत वधिया। ते बाकी थोड़ा सारयां दा स्वागत है जी मेरे यूट्यूब चैनल सरबजीत महल ब्लॉग्स ते। बाबा सुख रखे थानू सारयां नूं ही, दुध धी पुत खुशियां खेड़े, थोड़े सारे दी कमाईआं चों बण जी बरकतां। ते लो जी चल रहे खेतीबाड़ी दे कम, ते अज जीरी वढ़ा रहे जी नेत्र बाई दा दे। चलो रल मिल के कम चली जांदे आ। फिर नेत्र बाई चले गए जी, अज थानू पता होंगकोंग, तो बिक्की बाई गया वा दवाई दवा। चाचा जी का फोन आ गया फटाफट, कहते भी आ जा मशीन आ गई खेत च, तो पहुँच गया जी ट्रैक्टर पहुँच गया। तो हूँ देखते हैं दाने भी पाने हैं, तो मशीन चल रही है। चलो बाकी दिखाता थानू, तुसी बने रहो वीडियो के नाल। लो जी दाने पैने हो गए शुरू। कोई गल नहीं, ला भाई फटाफट काम लग गए चलन। बाबे की होगी मेहर, इधर भी बाई ना दे जी छब्बी बीज। इधरों घूम रहे चाचा जी, देखो वो उपरे उपर गेड़ा दे रहे हैं, पहला ही गेड़ा है। भाई यह वो खेत है जोड़े इधर नदी टुट के पानी आया था जिन्हें च भाई एक गेला दाने पै चुके हैं, दूई गल जाना ट्रैक्टर अपना घूम के उधर तो ले चलते हूँ। तो चल रहा काम भाई बहुत वधिया। लो भाई जी, इधर खड़ी है बासमती, हाले ये निसर रही है, ये छब्बी है। तो चलो दाने पै गए जी, तो बाकी इधर दिखाता थानू सामने वो अलग होर बीज खड़ा जी हेठा,
ਇਹ ਤਿੰਨ ਬੀਜ ਬੀਜ ਹੋਏ ਵੇ ਤੇ ਕੰਮ ਸਾਰੀ ਚੱਲੀ ਜਾਂਦੇ ਜੀ ਵਿੱਚੇ ਵਿੱਚ ਕਟਰ ਵੱਜ ਰਿਹਾ ਉਹ ਦੇਖੋ ਉਹ ਟਰੈਕਟਰ ਕਟਰ ਵੀ ਮਾਰ ਰਿਹਾ ਅਤੇ ਉੱਧਰ ਚਾਚਾ ਜੀ ਵੀ ਕੋਲ ਨੂੰ ਆ ਰਹੇ ਉਹਨਾਂ ਨੂੰ ਵੀ ਤੁਹਾਨੂੰ ਮਿਲਾਉਂਦਾ ਲਓ ਬਈ ਇੱਧਰ ਚਾਚਾ ਜੀ ਨਾਲ ਵੀ ਮਿਲਾਉਂਦਾ ਦਾਣੇ ਦੇਖਦੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਦਾਣੇ ਦੇਖਦੇ ਆ ਵਧਾਈਆਂ ਹੋ ਗਈਆਂ ਨਾਲੇ ਵਧਾਈਆਂ ਭਾਈ ਹਾਂ ਪਾਰਟੀ ਬਣਦੀ ਹੁਣ ਤੂੰ ਇੱਥੇ ਆ ਕੇ ਮਸ਼ੀਨ ਘੇਰ ਕੇ ਲਾ ਲਈ ਚੱਲ ਠੀਕ ਆ ਵਧੀਆ ਬਾਈ ਰਲ ਮਿਲ ਕੇ ਕੰਮ ਚੱਲੀ ਜਾਂਦਾ ਠੀਕ ਆ ਜੀ ਝਾੜ ਹਾਂ ਇੱਧਰ ਆ ਦੂਈ ਨਿਸਰ ਰਹੀ ਆ ਨਾ ਬਾਸਮਤੀ ਨਿਸਰ ਰਹੀ ਆ ਇਹ ਹੈਗੀ ਆ ਜੀ ਝੰਡਾ ਰੋ ਕਹਿੰਦੇ ਇਹਨੂੰ ਬਾਈ ਆਹ ਇਹ ਕਹਿੰਦੇ ਚਾਚਾ ਜੀ ਵੀ ਆ ਡੱਕਾ ਸੁੱਕੀ ਜਾਂਦਾ ਜਿਹੜਾ ਨਿਕਲਦਾ ਇਹ ਦੇਖਿਆ ਜੀ ਮੈਂ ਬਹੁਤ ਆ ਇਹਨੂੰ ਵੈਸੇ ਝੰਡਾ ਰੋ ਕਹਿੰਦੇ ਆ ਝੰਡਾ ਰੋਗ ਉਹਨੂੰ ਵੀ ਕਹਿੰਦੇ ਜਿਹੜਾ ਡੱਕਾ ਉੱਪਰ ਬੜਾ ਨਿਕਲ ਜਾਂਦਾ ਇੱਕ ਨਾ ਜੀ ਇਹ ਨਿਸਰੀ ਜਾਂਦਾ ਬਹੁਤ ਸਾਡੇ ਉਰੇ ਇਲਾਕੇ 'ਚ ਮੈਂ ਬਹੁਤ ਉਹਦੇ ਦੇਖਦਾ ਕਿਉਂਕਿ ਚਲੋ ਅਸੀਂ ਤਾਂ ਬਾਸਮਤੀ ਲਾਈ ਨਹੀਂ ਹੈਗੀ ਅਤੇ ਬਾਕੀ ਆ ਲਓ ਆਏ ਹਾਂ ਬਾਈ ਸਿਆਣਾ ਬੰਦਾ ਫਿਰ ਵੀ ਕਹਿੰਦੇ ਸਿਆਣਾ ਜਾਂਦਾ ਟਰਾਲੀ ਕਹਿੰਦੀ ਵਾਰ ਵਾਰ ਕਿਹਾ ਅਤੇ ਦੇਖੋ ਘੁੰਮ ਰਿਹਾ ਨਾਲ ਅਤੇ ਚਲੋ ਕੰਮ ਚੱਲ ਰਿਹਾ ਬਾਈ ਬਿੱਕੀ ਬਾਈ ਜੀ ਨੇ ਵੀ ਫੋਨ ਜਾਣਾ ਉਹਦੇ ਨਾਲ ਵੀ ਕਰਾਉਂਦਾ ਗੱਲ ਤੁਹਾਡੀ ਅਤੇ ਮਸ਼ੀਨ ਬਾਈ ਭੱਜੀ ਫਿਰਦੀ ਆ ਕਹਿੰਦੇ ਪ੍ਰੀਤ ਦੇਖੋ ਬਾਈ ਚਾਹੇ ਪੁਰਾਣੀ ਆ ਮਸ਼ੀਨ ਪਰ ਸਾਂਭੀ ਵੀ ਸਾਂਭਦੇ ਨਾਲੇ ਹੁੰਦਾ ਵੈਸੇ ਸੰਦ ਜੇ ਇਸ ਵੇਲੇ ਦੇਖਿਆ ਜਾਏ ਜ਼ਿਆਦਾ ਚੱਲਦਾ ਬੰਬੂ ਪੂਰਾ ਲਓ ਬਾਈ ਟਰੈਕਟਰ ਅੱਗੇ ਕਰਨਾ ਚੱਲ ਬਾਈ ਚੱਲ ਚੱਲ ਬਾਈ ਚੱਲ ਬਾਈ ਹੋਰਨ ਵੱਜ ਚੁੱਕਿਆ ਫਿਰ ਦਾਣੇ ਪਵਾਈਏ ਉਹ ਦੇਖੋ ਬਾਈ ਹੱਥ ਉੱਪਰ ਖੜਾ ਹੀ ਮਾਰਦਾ ਬਾਈ ਕਰਦੇ ਕਿਰਪਾ ਬਾਬੇ ਨੇ ਲਓ ਬਾਈ ਕੰਮ ਨਿਬੜਦਾ ਵੀ ਜਾਂਦਾ ਅਤੇ ਨਾਲ ਦੀ ਨਾਲ ਇੱਧਰ ਸਾਹਿਬ ਖੜ੍ਹੇ ਅਤੇ ਬਿੱਕੀ ਬਾਈ ਵੀ ਪਹੁੰਚ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਸਰਬ ਜੀ ਦਾ ਬਹੁਤ ਧੰਨਵਾਦ ਆ ਵੀ ਉੱਧਰ ਮੇਰਾ ਤਾਣਾ ਬਣਾ ਉਲਝਿਆ ਹੋਇਆ ਤੁਹਾਨੂੰ ਮੇਰੇ ਵਾਲੇ ਬਲੌਗ 'ਚ ਪਤਾ ਲੱਗ ਜਾਣਾ ਇੱਕ ਬਾਈ ਸਾਡਾ ਬਾਹਰ 'ਚ ਰਹਿ ਗਿਆ ਬਾਈ ਬਾਹਰ ਗਿਆ ਵਾ ਉਹ ਵੀ ਉਲਝਿਆ ਹੋਈ ਆ ਉਹ ਵੀ ਕਿਸੇ ਟਿਕਾਣੇ ਨਹੀਂ ਹੈਗੀ ਕਹਾਣੀ ਅੱਛਾ ਹਾਂ ਉਹ ਜਾਣਾ ਕਹਿੰਦੇ ਵੀ ਤੋਰੇ ਹੋਇਆ ਦਿੱਲੀ ਵੱਲ ਨੂੰ ਪਹੁੰਚ ਗਏ ਇੱਧਰ ਅੰਮ੍ਰਿਤਸਰ ਵਾਲੇ ਬਾਰਡਰ ਪਰ ਉਹ ਕੰਮ ਹੋਇਆ ਵਾ ਉਹਨਾਂ ਨਾਲ ਅੱਛਾ ਨਾ ਉੱਧਰ ਕੋਈ ਉਹਨਾਂ ਦਾ ਲੋਟ ਫੋਟ ਆ ਰਿਹਾ ਇੱਧਰ ਵੀ ਮੇਰਾ ਤਾਣਾ ਬਣਾ ਉਲਝਿਆ ਤੇਰਾ ਧੰਨਵਾਦ ਆ ਵੀ ਤੂੰ ਇੱਕ ਫੋਨ ਪਰ ਇੱਥੇ ਪਹੁੰਚ ਗਿਆ ਮਸ਼ੀਨ ਕੋਲ ਫੋਨ ਪਤਾ ਕਿਹਨੇ ਕਰਿਆ ਤਾਂ ਉਹ DSP ਉੱਧਰ ਆ ਉਹਦੇ ਮੈਂ ਪਾਪਾ ਜੀ ਨੂੰ ਕਹਿ ਕੇ ਤੁਰਦਾ ਵੀ ਮੈਂ ਡਾਕਟਰ ਕੋਲ ਮੇਰਾ ਹੁਣ ਪਤਾ ਨਹੀਂ ਕਿੰਨਾ ਕੁ ਟਾਈਮ ਲੱਗਣਾ ਵੀ ਜੇ ਤਾਂ ਮਸ਼ੀਨ ਪਹਿਲਾਂ ਆ ਗਈ ਤਾਂ ਸਰਬ ਜੀ ਤੈਨੂੰ ਫੋਨ ਕਰ ਲਿਓ ਨਹੀਂ ਤਾਂ ਫਿਰ ਮੈਂ ਪਹੁੰਚਿਆ ਜਾਣਾ ਨਾ ਨਾ ਸਰ ਜਾਂਦਾ ਰਲ ਮਿਲ ਕੇ
ट्रैक्टर फिर मशीन वाले ने कढ लिया जिन्ने नूं मैं पहुंचे फटा दी फट पर चले गया कहिंदा भाई मैं जाना बाकी भाई हुण पापा जी नूं पुछदे आ हेठले खेत च बरकत लगी जी आके बरकत जी पै गई आके बरकत पानी सामने गिरे इक ओहदा वी फर्क है सारी पनीरी हड़ी जिहड़ी ठीक नी भाई वरायटियां बहुत लाइया भी हेठा इधर खड़ी पक रही है उपर बासमती 432 सब तो पैरां दा उपर होया फिरदा इहना ते भी इह पहला आ गया पक के इहदे बल्ला अकड़ी उहदी आ रही है अलग अलग वरायटी है भाई आह देख लो चल रहा कम आया 432 बीज है भाई मैनू पता है क्योंकि मैं भी ਇਹਦਾ ਦੇਖਿਆ ਥੋੜ੍ਹਾ ਜਿਹਾ ਲਾ ਕੇ ਏਰੀਆ ਅਤੇ ਲੇਟ ਪੱਕਦਾ ਅਤੇ ਚਲੋ ਜੀ ਬਾਕੀ ਚੱਲਦੇ ਆ ਕੰਮ ਲਓ ਨਿਬੜ ਗਿਆ ਬਾਬੇ ਦੀ ਮਿਹਰ ਦੇ ਨਾਲ ਗਿਆ ਬਾਈ ਟਰੈਕਟਰ ਲੈ ਕੇ ਹੁਣ ਉੱਧਰ ਕਹਿੰਦਾ ਵੀ ਆ ਗਿਆ ਬੰਦਾ ਸਾਂਭੇ ਹੁਣ ਆਪਣਾ ਗੱਡੀ लो भाई निबड़ गया काम हो गई समाप्ति सारी हो ते भाई ने लाया वा डैक कहिंदे मौजां दे नाल ते चल रहा काम लो भाई टीसी कहिंदे कढ दे अपर नूं फिर भी ठीक नी ला भाई हो गया काम स्टार्ट दाने वाला ओह उत्थे नूं देख दे भाई दाने कोल खड़े खड़े ला भाई ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਹਲੋ ਚੱਲ ਰਿਹਾ ਕੰਮ ਬਾਬੇ ਦੀ ਕਿਰਪਾ ਦੇ ਨਾਲ ਅਤੇ ਹੁਣ ਟਰੈਕਟਰ ਦਾ ਰਹਿ ਗਿਆ ਕੰਮ ਥੋੜ੍ਹਾ ਜਿਹਾ ਇਹ ਔਖੀ ਜਿਹੀ ਜਗ੍ਹਾ 'ਚ ਨੂੰ ਕੱਢਣਾ ਹੈ ਕਿਉਂਕਿ ਰਸਤਾ ਨਹੀਂ ਤਾਂ ਹੈਗਾ ਜੀਰੀ ਪੱਕੀ ਵੀ ਨਹੀਂ ਹੈ ਤਿੱਪਨ ਨੂੰ ਹੁੰਦਾ ਔਰ ਇਹਨੂੰ ਨਿਕਲਣਾ ਹੈ ਚਲੋ ਬਾਕੀ ਦੇਖਦੇ ਹਾਂ ਲਓ ਜੀ ਹੋ ਗਈ ਮਸ਼ੀਨ ਅਤੇ ਹੁਣ ਆਪਣਾ ਕੰਮ ਹਲੋ ਬਾਈ ਇਹ ਥੋੜ੍ਹੇ ਜਿਹੇ ਧਾਨ ਲੇਟ ਆ ਲੱਗਣ ਕਰਕੇ ਤਾਂ ਕਰਕੇ ਰਸਤੇ ਨੂੰ ਤੁਹਾਨੂੰ ਪਤਾ ਸਰ ਦੱਬ ਗਿਆ ਸੀ ਇੱਕ ਗੇਲਾ ਫਿਰ ਵੀ ਉਹ ਦੇਖੋ ਮਾਰ ਗਿਆ ਝੋਟਾ ਕਹਿੰਦੇ ਦੋ